ਇਹ 25 ਮਿੰਟਾਂ ਵਿੱਚ ਕਮਾਨੀ ਖੋਲ ਕੇ ਖੰਡ ਕਰਦਾ 25 ਮਿੰਟਾਂ ਵਿੱਚ ਕਮਾਨੀ ਖੋਲ ਕੇ ਖੰਡ ਕਰਦਾ ਬੜਾ ਸਵਾਦ ਆਉਂਦਾ ਵੀਡੀਓ ਵੇਖਣ ਲੱਗਿਆ। ਜ਼ੋਰ ਬੜਾ ਲੱਗਦਾ ਨਾ ਹੁੰਦਾ ਟਰੱਕ ਮਕੈਨਿਕ ਦਾ ਜ਼ੋਰ ਬੜਾ ਲੱਗਦਾ। ਜ਼ੋਰ ਤਾਂ ਇਹ ਤਾਕਤ ਤਾਂ ਬੜੀ ਜਾਂਦੇ ਚ ਇਹਨੇ ਨਟ ਨੁੱਟ ਤੋੜਦੇ ਨਾ ਇਹ ਕੰਮ ਕਰਦੇ ਨੂੰ ਫੋਨ ਤਾਂ ਕਰਦੇ ਭਾਈ ਮੈਂ ਆਦਮੀ ਹੋਣਾ ਕੰਮ ਉੱਥਾਂ ਬੜੀਆਂ ਹਾਂ ਮੇਰਾ